हाँ जी, अज पहला फंक्शन रखे सीगा रेड क्रॉस जिहड़े ऑडिटोरियम हैगा इत्थे श्री मुक्तसर साहब, ते इत्थे बच्चे ते होर जन समूह काफ़ी इत्थे मतलब इकट्ठे होए सीगे, जिन्हां नूं पहलां अवायर किया गया है। हुण बच्चे जिहड़े हैगे बाजार के अंदर ये जिहड़े अवेयरनैस रैली कढ़णगे। ते अज जिहड़ा नौजवान डे हैगा, एक जिहड़े श्री पंडित जवाहर लाल नेहरू जी जो प्रधानमंत्री भारत रहे ने, ते उन्हां दे जन्म दिहाड़े ते पंजाब सरकार ने आ जिहड़ा नो चलान डे अज रखे। सर, कोई एक्सीडेंट हुंदा तां उहदी वित्तीय सहायता लई पहलां लोक डरदे सी, पर हुण सरकार वल्लों कहा गया कि उस नूं 5000 रुपए इनाम ते एक सर्टिफिकेट दित्ता जाऊगा। हाँ, इह मेरे सुन च है, बट अजे तक जिहड़ा कोई कागजी हैगा कोई इहो जी साडे कोल नहीं इनफॉर्मेशन हैगी। सर, एक 18 साल तो बच्चे जिहड़े घट ट्रैफिक च जिवें आटो ई रिक्शा चला रहे जां मोटरसाइकिल स्कूटरी चला रहे, उन्हां बारे की संदेश देणा चाहुंगे? 18 साल तो घट जिहड़े चला रहे उन्हां नूं असीं ट्रैफिक दे बारे दस्सांगे, उन्हां नूं पेरेंट्स नूं बुलावांगे, उन्हां नूं समझावांगे कि तुसीं जिहड़े नाबालिग बच्चे हैगे जिहड़े अनजाण हैगे अजे ड्राइविंग तों, उन्हां नूं तुसीं ना गड्डियां दिओ। ਬੱਚਿਆਂ ਨੂੰ ਵੀ ਅਸੀਂ ਸਮਝਾਵਾਂਗੇ ਇਹ ਬਾਰੇ। ਸਰ, ਇੱਕ ਸਰਕਾਰ ਵੱਲੋਂ ਜਿਵੇਂ ਰੂਲ ਆਏਗੇ ਵੀ ਜਿਹੜੇ 18 ਸਾਲ ਦੇ ਬੱਚੇ ਕੋਈ ਐਕਸੀਡੈਂਟ ਘੱਟ ਜਿਹੜਾ ਹੁੰਦਾ ਹੈ ਅਤੇ ਉਹ ਬੱਚਿਆਂ ਜਿਹੜੇ ਮਾਂ ਪਿਓ ਉਹਨਾਂ ਨੂੰ ਮੰਨ ਲਓ ਜਿਹੜਾ ਹਰਜਾਨਾ ਵਗੈਰਾ ਭੁਗਤਣਾ ਪਊਗਾ? ਹਾਂ, ਕੁਛ ਹੈ ਇਹੋ ਜਿਹੀ ਅਮੈਂਡਮੈਂਟ ਹੋਈ ਹੈ, ਬਟ ਸਾਡੀ ਕੋਸ਼ਿਸ਼ ਇਹ ਰਹੂਗੀ ਵੀ ਅਸੀਂ ਚਲਾਨ ਨਾ ਕੱਟਣ ਦੀ ਬਜਾਏ ਬੱਚਿਆਂ ਨੂੰ ਸਮਝਾਇਆ ਜਾਵੇ, ਉਹਨੂੰ ਪੇਰੈਂਟਸ ਨੂੰ ਸਮਝਾਇਆ ਜਾਵੇ। ਉਹ ਤੋਂ ਬਾਅਦ ਵੀ ਵਾਰ ਵਾਰ ਕੋਈ ਜੁਰਮ ਕਰਦੇ ਹੈ ਜਾਂ ਇਹੋ ਜਿਹੀ ਗੱਲ ਕੋਈ ਸਾਹਮਣੇ ਆਉਂਦੀ, ਫਿਰ ਤਾਂ ਕਾਨੂੰਨ ਦੇ ਮੁਤਾਬਿਕ ਕਾਰਵਾਈ ਕਰਨੀ ਪੈਣੀ ਹੈ। ਇੱਕ ਨੋ ਚਲਾਨ ਡੇ ਦੇ ਨਾਲ ਨਾਲ ਸਭ ਤੋਂ ਵੱਡਾ ਦਿਨ ਹੈ ਸਾਡੀ ਕਾਂਗਰਸ ਪਾਰਟੀ ਵੱਲੋਂ, ਆਲ ਇੰਡੀਆ ਵੱਲੋਂ ਇੱਕ ਪ੍ਰੋਗਰਾਮ ਵੀ ਲਿਖਿਆ ਗਿਆ ਜਨ ਜਾਗਰਣ ਅਭਿਆਨ, ਜਿਹਦੇ ਤਹਿਤ ਪਿਛਲੇ ਦਿਨ ਤੁਸੀਂ ਦੇਖਿਆ ਮਹਿੰਗਾਈਆਂ ਦਰਾਂ ਬਹੁਤ ਜ਼ਿਆਦਾ ਵੱਧ ਗਈਆਂ, ਚਾਹੇ ਘਰੇਲੂ ਵਸਤੂਆਂ ਹੋਣ ਚਾਹੇ ਹੋਰ ਵਸਤੂਆਂ ਹੋਣ, ਸੋ ਉਹਨਾਂ ਦੇ ਪ੍ਰਤੀ ਕੇਂਦਰ ਸਰਕਾਰ ਨੂੰ ਜਾਗਰੂਕ ਕਰਨ ਵਾਸਤੇ, ਆਮ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕਾਂਗਰਸ ਪਾਰਟੀ ਦਾ ਪ੍ਰੋਗਰਾਮ ਆ। ਅਚੇਚੇ ਤੌਰ 'ਤੇ ਅਸੀਂ ਹਲਕਾ ਲੰਬੀ ਤੋਂ ਆਏ ਹਾਂ ਅਤੇ ਪ੍ਰਦੇਸ਼ ਕਾਂਗਰਸ ਵੱਲੋਂ ਮੇਰੀ ਡਿਊਟੀ ਲਾਈ ਗਈ ਆ, ਸੋ ਅਸੀਂ ਮੋਦੀ ਸਰਕਾਰ ਦੇ ਵਿਰੁੱਧ ਆਮ ਲੋਕਾਂ ਨੂੰ ਜਾਗਰੂਕ ਕਰਨਾ, ਜਿਨ੍ਹਾਂ ਦੀਆਂ ਬੀਬੀਆਂ ਦੀਆਂ ਰਸੋਈ ਦਾ ਰੋਜ਼ਮਰਰਾ ਦਾ ਸਮਾਨ ਆ ਉਹ ਦਿਨ ਬ ਦਿਨ ਮਹਿੰਗਾ ਹੋ ਰਿਹਾ। ਇੱਕ ਪਾਸੇ ਨਰਿੰਦਰ ਮੋਦੀ ਜੀ ਨੇ 15-15 ਲੱਖ ਦੇ ਆਉਣ ਦੀ ਗੱਲ ਕੀਤੀ ਸੀ, ਨਾ ਉਹ ਆਏ, ਕਿਸਾਨੀ ਦਾ ਲੱਕ ਤੋੜ ਦਿੱਤਾ, ਅਤੇ ਅਖੀਰ ਦੇ 'ਚ ਤੁਸੀਂ ਦੇਖੋ ਦੀਵਾਲੀ ਅੱਜ ਤੱਕਰ ਇੱਦਾਂ ਦੀ ਕਦੇ ਦੀਵਾਲੀ ਨਹੀਂ ਹੋਈ ਕਿ ਗਰੀਬ ਬੰਦਿਆਂ ਦੇ ਘਰਾਂ ਦੇ ਵਿੱਚ ਜਿਹੜਾ ਤੇਲ ਬਚਿਆ ਹੁੰਦਾ ਅਤੇ ਉਹਨੂੰ ਲੈ ਕੇ ਕੁਕਿੰਗ ਕਰਨ, ਕਿਉਂਕਿ ਜਿਹੜਾ ਆਇਲ ਆ ਡੇਲੀ ਮਰਰਾ ਦੀਆਂ ਚੀਜ਼ਾਂ ਉਹ ਦਿਨ ਬ ਦਿਨ ਮਹਿੰਗੀਆਂ ਹੋ ਰਹੀਆਂ। ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ ਇੱਕ ਸਾਡਾ ਪ੍ਰੋਗਰਾਮ ਉਲੀਕਿਆ ਸੀਗਾ, ਉਸ ਪ੍ਰੋਗਰਾਮ ਉਲੀਕ ਸਾਰੇ ਪੰਜਾਬ ਦੇ ਵਿੱਚ ਮਿਨਿਸਟਰ ਸਾਹਿਬਾਨਾਂ ਦੀਆਂ ਡਿਊਟੀਆਂ ਲੱਗੀਆਂ ਜਿਹੜੇ ਜਾ ਕੇ ਕਾਂਗਰਸ ਵਰਕਰਾਂ ਨੂੰ ਲਾਮਬੰਦ ਕਰ ਰਿਹਾ, ਅਤੇ ਜਨ ਜਿਹੜਾ ਆਮ ਜਨ ਮਾਨਸ ਆ ਆਮ ਲੋਕ ਆ ਉਹਨਾਂ ਨੂੰ ਲੈ ਕੇ ਸ਼ੁਰੂ ਤੋਂ ਕਾਂਗਰਸ ਪਾਰਟੀ ਦਾ ਰਿਹਾ ਕਿ ਉਹ ਆਪਦੇ ਜਿਹੜੇ ਅੰਦੋਲਨ ਆ ਉਹ ਕਰਦੇ।